नमस्कार जी, मैं हाँ बलविंदर हाली ते तुसी देख रहे हो पंजाब डेयरी। सब तो पहला तुहाडा सब दा धन्नवाद, तुसी सानू इन्ना प्यार दिता जिस सदका असी अज इस मुकाम ते पहुंचे हैं। अगर तुहानू साडी इह कोशिश पसंद आ रही है तो कृपा करके साडी वीडियो नू लाइक करिया करो। तुहाडे वल्लों मिले अथाह प्यार अते सत्कार सदका असी इस वेले इस मुकाम ते पहुंच गए हाँ कि फरीदकोट डेयरी दा नाम पंजाब डेयरी कर दिता गया है ते इस दे नाल नाल असी अपनी वैबसाइट भी शुरू कर दिती है। तुहाडे अजीवियां नाल भरी इस जिंदगी विच असी कुछ पल लै के तुहानू तरोताजा करदे हां पंजाब दे ताजा हालात नाल ते पेश है खबरां दा एक नवां गुलदस्ता। साडे नाल लगातार जुड़े रहने लई इस वीडियो अनुसार सबसक्राइब करो अते नोटिफिकेशन लैण लई इस घंटी दे निशान ते क्लिक करो। धन्नवाद। नेता भावें पंजाब दा होवे जां भारत दा, कई बार ऐसे बयान दे दिंदा है जिस उपर मल्लो मल्ली साडा टिप्पणी करन जां उसदा जवाब देण नूं मन करदा है, पर साडे पास कोई मंच नहीं है। हुण तुहानूं इह मंच मुहैया करवा रहा है पंजाब डायरी टीवी। तुसीं अपना नाम पता अते मोबाइल नंबर बोल के अपनी टिप्पणी अपने मोबाइल दे वट्सएप जां होर किते रिकॉर्ड करके स्क्रीन ते दिखाए जा रहे इस मोबाइल नंबर दे वट्सएप ते सानूं भेज दिओ। नाल अपनी एक फोटो भी भेजो, असीं तुहाडी टिप्पणी तुहाडी फोटो लगा के अपने प्रोग्राम राहीं तुहाडी ही आवाज़ विच पेश करांगे। बस तुहाडी भाषा किसी भी प्रति अपमानजनक ना होवे, इसलिए कृपा करके अपना जवाब जां टिप्पणी पूरे सलीके नाल रिकॉर्ड करके भेजो जी। पंजाब डेयरी दी जागरूकता मुहिम राही असीं लगातार तुहाडे वल्लों उठाए मुद्दे लोकां सामने रख रहे हां अते सरकार दे दरबार तक भी पहुंचा रहे हां। नवीं सरकार तों पंजाबियां नूं भारी आसां अते उम्मीदां हन, जिस करके साडे दर्शक इह मुद्दा उठा रहे हन जिस नाल लोकां नूं परेशानियां दा सामना ना करना पवे। नवांशहर तों निशत्र सिंह ने फोन राही कहा कि जायदादां दीआं रजिस्ट्रियां लई जमाबंदियां गिरदावरियां अते फर्द हकीकत मंगीआं जांदीआं हन, जिस करके लोकां नूं पहलां वांग ही पटवारियां दे दफ्तरां दे चक्कर कट्टणे पैंदे हन। उन्हां कहा कि सरकार दावा कर रही है कि जमीनां दा रिकॉर्ड ऑनलाइन हो चुका है, फिर फर्दां लई लोकां नूं खज्जल खुआर क्यों कीता जा रहा है। उन्हां कहा कि तहसीलदारां दे दफ्तरां विच ही फर्द केंद्र राही रजिस्ट्रियां नाल संबंधित मालकी जांच के रजिस्ट्री कीती जावे, इस नाल लोकां दा समां तां बचेगा ही सरकारी भ्रिष्टाचार नूं वी नत्थ पवेगी। बठिंडा जिले दे पिंड गंगा निवासी गुरप्यार सिंह ने कहा कि भारतीय जनता पार्टी पंजाब दी कांग्रेस सरकार तों वख-वख तरहां दे बयान दे के कई मंगां कर रही है अते सरकार नूं फेल करार दे रही है। उन्हां कहा कि इन्हां नूं कोई पुछण वाला होवे कि तुसीं पंजाब विच अकाली दल नाल भाईवाली करके 10 साल राज कीता अते हुण केंद्र विच 2.5 साल तों राज कर रहे हो, खुद की कीता पंजाबियां अते पंजाब लई, इह उस सरकार नूं सवाल कर रहे हो जो खुद अजे 20 दिन पहलां होंद विच आई है। उन्हां अपील कीती कि नेता बयान देण तों पहलां अपनी पीढ़ी हेठां सोटा जरूर फिरिया करन। हुशियारपुर निवासी हुशियार सिंह ने कहा कि पिछले 5 सालां तों अकाली सरकार 30,000 कच्चे मुलाजमां नूं लारे ला के टालदी रही है कि उन्हां नूं हुण पक्का कर दिता जाएगा, उह तां चली गई अते कांग्रेस सरकार ने चोणां दौरान इन्हां मुलाजमां नूं पक्के करन दा दावा किया अते अपने चोण मनोरथ पत्र विच वी शामिल किया, पर कैप्टन सरकार ने भी अजे तक 30,000 पक्के मुलाजमान नूं रैगूलर करन लई कोई कारवाई नहीं की। उन्हां मंग कीती कि सरकार तों अपने वादे पूरे करे। मनीला रहिंदे फिरोजपुर निवासी बलराज सिंह ने कहा कि पंजाब विच आलू गोभी मटर अते गाजरां समेत कई होर सब्जियां इन्नियां सस्तियां हो गईआं हन कि सड़कां ते रुल रहीआं हन, जदों कि उन्हां नूं मनीला विच इही सब्जियां 80 तों 100 रुपए प्रति किलो के हिसाब न खरीदनिया पै रही हैं। उन्होंने पंजाब की कैप्टन सरकार तो मंग की कि वह देश की नरेंद्र मोदी सरकार की अगवाई वाली सरकार नाल राबता करके पंजाब के किसानों दियां यह रुल रही सब्जियां नू मनीला अते होर देशों विच एक्सपोर्ट करवा देन, ताकि पंजाब के किसानों नू तां आर्थिक फायदा होवे ही दूसरे देशों विच रह रहे पंजाबियों नू भी सस्ते भाव से सब्जियां मिल जाण। ਜ਼ੀਰਾ ਨਿਵਾਸੀ ਬਲਵਿੰਦਰ ਸਿੰਘ ਸ਼ੂਸ਼ਕ ਨੇ ਕਿਹਾ ਕਿ ਪੰਜਾਬ ਦੀ ਅਕਾਲੀ ਭਾਜਪਾ ਸਰਕਾਰ ਵਿਦਿਆਰਥਣਾਂ ਦਾ ਵਜ਼ੀਫਾ ਵੀ ਕਿਸੇ ਹੋਰ ਸਕੀਮਾਂ ਵਿੱਚ ਖਰਚ ਕਰ ਗਈ ਹੈ, ਜਿਸ ਕਾਰਨ 2 ਸਾਲ ਪਹਿਲਾਂ ਤੋਂ ਪਲੱਸ 2 ਪਾਸ ਕਰ ਗਈਆਂ ਵਿਦਿਆਰਥਣਾਂ ਨੂੰ ਪਿਛਲੇ 2 ਸਾਲ ਤੋਂ ਪੜ੍ਹਾਈ ਲਈ ਮਿਲਣ ਵਾਲੀ ਸਕਾਲਰਸ਼ਿਪ ਨਹੀਂ ਮਿਲ ਰਹੀ ਅਤੇ ਉਹਨਾਂ ਦੀ ਪੜ੍ਹਾਈ 'ਤੇ ਖਤਰੇ ਦੇ ਬੱਦਲ ਛਾ ਗਏ ਹਨ। ਉਹਨਾਂ ਸਪਸ਼ਟ ਕੀਤਾ ਕਿ ਸਰਕਾਰ ਇਸ ਸਕੀਮ ਰਾਹੀਂ 12ਵੀਂ ਤੋਂ ਅੱਗੇ ਪੜ੍ਹਾਈ ਜਾਰੀ ਰੱਖਣ ਲਈ ਲੜਕੀਆਂ ਨੂੰ 60,000 ਰੁਪਏ 2 ਸਾਲ ਵਿੱਚ ਦਿੰਦੀ ਸੀ, ਜਿਸ ਨਾਲ ਇਹ ਲੜਕੀਆਂ ਅੱਗੇ ਕਿੱਤਾਮੁਖੀ ਕੋਰਸਾਂ ਵਿੱਚ ਦਾਖਲੇ ਲੈ ਕੇ ਉੱਚ ਸਿੱਖਿਆ ਹਾਸਲ ਕਰਦੀਆਂ ਸਨ, ਪਰ ਹੁਣ ਪਿਛਲੇ 2 ਸਾਲਾਂ ਤੋਂ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਿਆ। ਉਹਨਾਂ ਮੰਗ ਕੀਤੀ ਕਿ ਇਸ ਸੰਬੰਧੀ ਲੋੜੀਂਦੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਮਨ ਵਿੱਚ ਵੀ ਅਗਰ ਕੋਈ ਵਿਚਾਰ ਹੈ ਤੇ ਤੁਸੀਂ ਉਸ ਨੂੰ ਲੋਕਾਂ ਨਾਲ ਸਾਂਝਾ ਕਰਕੇ ਸਰਕਾਰ ਦੀਆਂ ਬਰੂਹਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਦਿੱਤੇ ਇਸ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੋ। ਪਹਿਲਾਂ ਚੋਣਵੀਆਂ ਖਬਰਾਂ। ਪੰਜਾਬ ਦੇ ਵਿੱਚ 10ਵੀਂ ਪਾਸ ਬਣ ਸਕਣਗੇ ਪੰਚ ਸਰਪੰਚ। ਸੂਬਾ ਪੱਧਰ ਦੀ ਹੋਣ ਵਾਲੀ ਅਗਲੀ ਕੈਬਨਿਟ ਮੀਟਿੰਗ ਵਿੱਚ ਫੈਸਲਾ ਲਵੇਗੀ ਸਰਕਾਰ। SYL ਵਿਵਾਦ ਤੇ ਮੋਦੀ ਨੇ ਬੁਲਾਈ ਮੀਟਿੰਗ। ਪੰਜਾਬ ਹਰਿਆਣਾ ਹੋਣਗੇ ਸ਼ਾਮਲ। ਕੇਂਦਰ ਨੇ ਸੁਣਵਾਈ ਟਾਲਣ ਦੀ ਅਪੀਲ ਕੀਤੀ, ਸੁਪਰੀਮ ਕੋਰਟ ਨੇ ਠੁਕਰਾਈ। ਆਸਟ੍ਰੇਲੀਅਨ ਪ੍ਰਧਾਨ ਮੰਤਰੀ ਦੇ ਨਾਲ ਮੋਦੀ ਦਾ ਮੈਟਰੋ ਵਿੱਚ ਸਫ਼ਰ। ਪੰਜਾਬ ਹਰਿਆਣਾ ਅਤੇ ਹਿਮਾਚਲ ਵਿੱਚ ਵਿਗੜੀ ਧਰਤੀ ਹੇਠਲੇ ਪਾਣੀ ਦੀ ਸਥਿਤੀ। ਟਿਊਬਵੈੱਲ ਠੱਪ ਹੋਣ ਦਾ ਖਦਸ਼ਾ ਵਧਿਆ। ਭਾਰਤੀ ਜਨਤਾ ਪਾਰਟੀ ਦੇ ਕਿਸਾਨ ਮੋਰਚੇ ਨੇ ਕਿਸਾਨਾਂ ਦੇ ਕਰਜ਼ਾ ਮਾਫ਼ੀ ਨੂੰ ਲੈ ਕੇ ਜ਼ਿਲ੍ਹਾ ਦਫ਼ਤਰਾਂ 'ਤੇ ਮੰਗ ਪੱਤਰ ਦਿੱਤੇ। ਸਰਕਾਰ 'ਤੇ ਮੜਿਆ ਵਾਅਦਾ ਖਿਲਾਫ਼ੀ ਦਾ ਦੋਸ਼। ਅਰਵਿੰਦ ਕੇਜਰੀਵਾਲ ਨੇ ਆਖਿਆ, ਚੋਣ ਕਮਿਸ਼ਨ ਭਾਜਪਾ ਨੂੰ ਜਿਤਾਉਣ ਲਈ ਕੰਮ ਕਰ ਰਿਹਾ ਹੈ। ਚੋਣ ਕਮਿਸ਼ਨ ਵੱਲੋਂ ਅਨੰਤਨਾਗ ਜ਼ਿਮਨੀ ਚੋਣ ਮੁਲਤਵੀ, 25 ਮਈ ਨੂੰ ਹੋਏਗੀ ਚੋਣ। ਅਤੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਚਾਰ ਰੋਜ਼ਾ ਵਿਸਾਖੀ ਸਮਾਗਮ ਅੱਜ ਤੋਂ। ਹੁਣ ਖ਼ਬਰਾਂ ਦੀ ਵਿਸਥਾਰ। ਪੰਜਾਬ ਦੀ ਕੈਪਟਨ ਸਰਕਾਰ ਨੇ ਗੁਆਂਢੀ ਸੂਬੇ ਹਰਿਆਣੇ ਦੀ ਤਰਜ਼ 'ਤੇ ਪੰਜਾਬ ਵਿੱਚ ਪੰਚਾਇਤੀ ਨੁਮਾਇੰਦਿਆਂ ਦੀਆਂ ਚੋਣਾਂ ਵਿੱਚ ਸਿੱਖਿਆ ਨੂੰ ਮਹੱਤਵ ਦੇਣ ਦਾ ਫੈਸਲਾ ਕੀਤਾ ਹੈ। ਪੰਜਾਬ ਦੇ ਪਿੰਡਾਂ ਵਿੱਚ ਹੁਣ ਪੰਚ ਅਤੇ ਸਰਪੰਚ ਪੜ੍ਹੇ ਲਿਖੇ ਹੋਣਗੇ। ਮੰਤਰੀ ਮੰਡਲ ਦੀ ਆਉਂਦੀ ਮੀਟਿੰਗ ਵਿੱਚ ਇਸ ਬਾਰੇ ਕੋਈ ਫੈਸਲਾ ਲਿਆ ਜਾ ਸਕੇਗਾ। ਪੰਜਾਬ ਦੇ ਪੰਚਾਇਤ ਜਲ ਅਤੇ ਸੈਨੀਟੇਸ਼ਨ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਪੰਚਾਂ ਅਤੇ ਸਰਪੰਚਾਂ ਲਈ ਘੱਟੋ ਘੱਟ ਯੋਗਤਾ ਤੈਅ ਕਰਨ 'ਤੇ ਵਿਚਾਰ ਕੀਤਾ ਜਾ ਰਿਹਾ ਹੈ। ਉਹ ਖੁਦ ਵੀ ਪੰਚਾਇਤਾਂ ਦੇ ਨੁਮਾਇੰਦਿਆਂ ਦੀ ਵਿੱਦਿਅਕ ਯੋਗਤਾ ਤੈਅ ਕਰਨ ਦੇ ਪੱਖ ਵਿੱਚ ਨੇ। ਪੜ੍ਹੇ ਲਿਖੇ ਨੁਮਾਇੰਦੇ ਆਪਣੇ ਪਿੰਡਾਂ ਦੇ ਵਿਕਾਸ ਵਿੱਚ ਪੂਰਨ ਭੂਮਿਕਾ ਨਿਭਾ ਸਕਦੇ ਹੈ ਅਤੇ ਪਿੰਡਾਂ ਤੋਂ ਮਿਲਣ ਵਾਲੀ ਗ੍ਰਾਂਟ ਨੂੰ ਸਹੀ ਢੰਗ ਨਾਲ ਇਸਤੇਮਾਲ ਕਰਕੇ ਪੇਂਡੂ ਲੋਕਾਂ ਦੀ ਮਦਦ ਕਰ ਸਕਦੇ ਨੇ। ਰਾਜ ਮੰਤਰੀ ਮੰਡਲ ਦੀ ਅਗਲੀ ਮੀਟਿੰਗ 20 ਅਪ੍ਰੈਲ ਨੂੰ ਹੋਣ ਦੀ ਸੰਭਾਵਨਾ ਹੈ। ਇਸ ਮੀਟਿੰਗ ਵਿੱਚ ਇਸ ਮੁੱਦੇ 'ਤੇ ਸਰਕਾਰ ਕੋਈ ਫੈਸਲਾ ਲਵੇਗੀ। ਪਿਛਲੀ ਸਰਕਾਰ ਨੇ ਜਿਹੜੇ ਪਿੰਡਾਂ ਨੂੰ 1 ਕਰੋੜ ਤੋਂ ਵੱਧ ਦੀ ਗ੍ਰਾਂਟ ਦਿੱਤੀ ਹੈ, ਉੱਥੇ ਵਿਕਾਸ ਕਾਰਜ ਉਸ ਹਿਸਾਬ ਨਾਲ ਦਿਖਾਈ ਨਾ ਦੇਣ 'ਤੇ ਉਹਨਾਂ ਆਖਿਆ ਕਿ ਪੰਚਾਇਤਾਂ ਵਿੱਚ ਗ੍ਰਾਂਟ ਰਾਸ਼ੀ ਦਾ ਹਿਸਾਬ ਮੰਗਿਆ ਗਿਆ। ਅਗਲੇ ਹਫ਼ਤੇ ਤੱਕ ਇਸ ਬਾਬਤ ਰਿਪੋਰਟ ਆਉਣ 'ਤੇ ਵੱਡੇ ਖੁਲਾਸੇ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪੰਚਾਇਤ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਿਛਲੀ ਸਰਕਾਰ ਦੇ ਕਾਰਜਕਾਲ ਦੌਰਾਨ ਪੰਚਾਇਤਾਂ ਵਿੱਚ ਹੋਈ ਗ੍ਰਾਂਟ ਦੀ ਬਾਂਦਰ ਵੰਡ ਨੂੰ ਲੈ ਕੇ ਥਰਡ ਪਾਰਟੀ ਆਡਿਟ ਕਰਾਉਣ ਦਾ ਐਲਾਨ ਕਰ ਚੁੱਕੇ ਨੇ। ਲੇਕਿਨ ਜ਼ਿਆਦਾਤਰ ਕਾਂਗਰਸੀ ਵਿਧਾਇਕਾਂ ਦਾ ਮੰਨਣਾ ਹੈ ਕਿ ਇਸ ਪੂਰੇ ਮਾਮਲੇ ਦਾ ਸੋਸ਼ਲ ਆਡਿਟ ਵੀ ਕਰਵਾਇਆ ਜਾਣਾ ਚਾਹੀਦਾ ਹੈ। ਗਿੱਦੜਬਾਹਾ ਹਲਕੇ ਦੇ ਵਿਧਾਇਕ ਅਤੇ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਖਿਆ ਕਿ ਪੰਚਾਇਤਾਂ ਦਾ ਸੋਸ਼ਲ ਆਡਿਟ ਕਰਾਉਣਾ ਜ਼ਰੂਰੀ ਹੈ ਤਾਂ ਜੋ ਲੋਕਾਂ ਦੇ ਸਾਹਮਣੇ ਗ੍ਰਾਂਟਾਂ ਵਿੱਚ ਹੋਈਆਂ ਗੜਬੜੀਆਂ ਦਾ ਸਾਰਾ ਰਾਜ ਖੁੱਲ੍ਹ ਸਕੇ। ਉਹਨਾਂ ਪੰਚਾਇਤ ਮੰਤਰੀ ਨੂੰ ਆਖਿਆ ਕਿ ਅਕਾਲੀ ਭਾਜਪਾ ਸਰਕਾਰ ਨੇ ਕਈ ਪੰਚਾਇਤਾਂ ਨੂੰ 5-5 ਕਰੋੜ ਦੀ ਗ੍ਰਾਂਟ ਵੀ ਦਿੱਤੀ ਅਤੇ 1-1 ਗਲੀ ਦੇ ਨਿਰਮਾਣ 'ਤੇ 50-50 ਲੱਖ ਰੁਪਏ ਖਰਚ ਕੀਤੇ ਜਾਣ ਦੇ ਦਸਤਾਵੇਜ਼ ਬਣਾਏ ਗਏ। ਉਹਨਾਂ ਆਖਿਆ ਕਿ ਅਸਲੀਅਤ ਵਿੱਚ ਇਹ ਗਲੀਆਂ ਬਣੀਆਂ ਨਹੀਂ। ਰਾਜਾ ਵੜਿੰਗ ਨੇ ਆਖਿਆ ਕਿ ਜੇਕਰ ਕਾਂਗਰਸ ਸਰਕਾਰ ਨੇ ਪੂਰੇ ਮਾਮਲੇ 'ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵਿਰੋਧੀ ਧਿਰ ਇਸ ਨੂੰ ਬਦਲੇ ਦੀ ਭਾਵਨਾ ਦੀ ਕਾਰਵਾਈ ਕਰਨ ਦੀ ਗੱਲ ਕਹਿ ਕੇ ਪ੍ਰਚਾਰ ਕਰੇਗਾ। ਲੇਕਿਨ ਸੋਸ਼ਲ ਆਡਿਟ ਵਿੱਚ ਸਭ ਕੁਝ ਲੋਕਾਂ ਦੇ ਸਾਹਮਣੇ ਆ ਜਾਏਗਾ। ਉਹਨਾਂ ਮੁਕਤਸਰ ਗਿੱਦੜਬਾਹਾ ਦੀਆਂ ਪੰਚਾਇਤਾਂ ਦਾ ਸੋਸ਼ਲ ਆਡਿਟ ਕਰਾਉਣ ਦਾ ਬੇਨਤੀ ਕੀਤੀ ਹੈ, ਜਿਸ 'ਤੇ ਪੰਚਾਇਤ ਮੰਤਰੀ ਨੇ ਆਖਿਆ ਕਿ ਵਿਧਾਇਕ ਕਿਸੇ ਵੀ ਪਿੰਡ ਦੇ ਹੋਏ ਵਿਕਾਸ ਦਾ ਬਿਊਰਾ ਮੰਗ ਸਕਦਾ ਹੈ। ਸਤਲੁਜ ਯਮਲਾ ਲਿੰਕ ਨਹਿਰ ਨੂੰ ਲੈ ਕੇ ਸਾਲਾਂ ਤੋਂ ਪੰਜਾਬ ਅਤੇ ਹਰਿਆਣਾ ਵਿਚਕਾਰ ਚੱਲੇ ਆ ਰਹੇ ਵਿਵਾਦ ਨੂੰ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੁਲਝਾਉਣਗੇ। ਉਹਨਾਂ 20 ਅਪ੍ਰੈਲ ਨੂੰ ਇਸੇ ਸੰਬੰਧ ਵਿੱਚ ਪੰਜਾਬ ਅਤੇ ਹਰਿਆਣਾ ਦੀ ਮੀਟਿੰਗ ਸੱਦੀ ਹੈ। ਕੈਪਟਨ ਅਮਰਿੰਦਰ ਸਿੰਘ ਨੇ ਇਸ ਪਹਿਲ ਦਾ ਸਵਾਗਤ ਕੀਤਾ ਹੈ। ਸਤਲੁਜ ਯਮਲਾ ਲਿੰਕ ਨਹਿਰ 'ਤੇ ਸੁਪਰੀਮ ਕੋਰਟ ਵਿੱਚ ਚੱਲ ਰਹੇ ਕੇਸ ਦੀ ਸੁਣਵਾਈ 12 ਅਪ੍ਰੈਲ ਨੂੰ ਹੈ। ਕੇਂਦਰ ਸਰਕਾਰ ਨੇ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਹੈ ਕਿ ਸੁਣਵਾਈ ਨੂੰ ਅੱਗੇ ਵਧਾ ਦਿੱਤਾ ਜਾਵੇ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਵਿਵਾਦ ਸੁਲਝਾਉਣ ਨੂੰ 20 ਅਪ੍ਰੈਲ ਨੂੰ ਪੰਜਾਬ ਅਤੇ ਹਰਿਆਣਾ ਦੀ ਮੀਟਿੰਗ ਸੱਦੀ ਹੈ। ਪੰਜਾਬ ਨੇ ਸਿਖਰਲੀ ਅਦਾਲਤ ਵਿੱਚ ਆਪਣਾ ਪੱਖ ਰੱਖਦਿਆਂ ਆਖਿਆ ਕਿ ਪੰਜਾਬ ਵਿੱਚ ਨਵੀਂ ਸਰਕਾਰ ਨੇ ਹਾਲੇ ਕਾਰਜਪਾਲ ਸੰਭਾਲਿਆ ਹੈ, ਹਾਲੇ ਤੱਕ ਲਾ ਅਫਸਰਾਂ ਦੀ ਨਿਯੁਕਤੀ ਨਹੀਂ ਹੋ ਸਕੀ। ਉਹਨਾਂ ਨੂੰ ਮੁਹਲਤ ਦਿੰਦਿਆਂ ਸੁਣਵਾਈ ਟਾਲ ਦਿੱਤੀ ਜਾਵੇ, ਲੇਕਿਨ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਇਸ ਬੇਨਤੀ ਨੂੰ ਰੱਦ ਕਰ ਦਿੱਤਾ। ਪੰਜਾਬ ਸਰਕਾਰ ਵੱਲੋਂ ਸੀਨੀਅਰ ਐਡਵੋਕੇਟ ਅਤੇ ਐਡਵੋਕੇਟ ਜਨਰਲ ਅਤੁਲ ਨੰਦਾ, RS ਪੁਰੀ ਅਤੇ ਭਾਰਤ ਸਰਕਾਰ ਵੱਲੋਂ ਅਟਾਰਨੀ ਜਨਰਲ ਮੁਕੁਲ ਰਹਿਤੋਗੀ ਪੇਸ਼ ਹੋਏ। ਪੰਜਾਬ ਨੇ ਇੱਕ ਬਿਆਨ ਵਿੱਚ ਆਖਿਆ ਕਿ ਉਹ ਪੰਜਾਬ ਦੇ ਹਿੱਤਾਂ ਵਿੱਚ ਇਸ ਮਸਲੇ ਦਾ ਹੱਲ ਲੱਭਣ ਲਈ ਹਮੇਸ਼ਾ ਤੋਂ ਕੇਂਦਰ ਦੇ ਦਖਲ ਦੀ ਮੰਗ ਕਰਦੇ ਰਹੇ ਨੇ। SYL ਦੇ ਨਿਰਮਾਣ ਪੰਜਾਬ ਨੂੰ ਉਸਦੇ ਪਾਣੀ ਤੋਂ ਵਾਂਝਾ ਕਰ ਦੇਵੇਗਾ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਖਿਆ ਕਿ ਉਹ ਹਮੇਸ਼ਾ ਨਹਿਰ ਦੇ ਮਸਲੇ 'ਤੇ ਆਪਸੀ ਸਹਿਮਤੀ ਨਾਲ ਹੱਲ ਕੱਢਣ ਦੇ ਹਾਮੀ ਨੇ। ਜ਼ਿਕਰਯੋਗ ਹੈ ਕਿ ਕੈਪਟਨ ਨੇ ਲਿੰਕ ਨਹਿਰ ਦੇ ਮੁੱਦੇ 'ਤੇ ਨਵੰਬਰ
ਵਿੱਚ ਲੋਕ ਸਭਾ ਤੋਂ ਅਸਤੀਫਾ ਦਿੱਤਾ ਸੀ। ਕਾਂਗਰਸੀ ਵਿਧਾਇਕਾਂ ਨੇ ਪੰਜਾਬ ਵਿਧਾਨ ਸਭਾ ਤੋਂ ਅਸਤੀਫੇ ਦਿੱਤੇ ਸਨ। ਉਂਝ ਵਿਧਾਇਕਾਂ ਦੇ ਅਸਤੀਫੇ ਮਨਜ਼ੂਰ ਨਹੀਂ ਸਨ ਕੀਤੇ ਗਏ। ਭਾਰਤ ਦੇ ਵੱਡੇ ਉਦਯੋਗਪਤੀਆਂ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਭਰੋਸਾ ਦਿੱਤਾ ਕਿ ਉਹ ਛੇਤੀ ਹੀ ਪੰਜਾਬ ਦਾ ਦੌਰਾ ਕਰਕੇ ਵੱਡੇ ਉਦਯੋਗ ਲਾਉਣ ਦੀਆਂ ਸੰਭਾਵਨਾਵਾਂ ਲੱਭਣਗੇ। ਪੰਜਾਬ ਦੇ ਵਿੱਚ ਵੱਡੇ ਉਦਯੋਗਪਤੀਆਂ ਨੂੰ ਨਿਵੇਸ਼ਕ ਦੇ ਤੌਰ 'ਤੇ ਖਿੱਚਣ ਲਈ ਮੁੱਖ ਮੰਤਰੀ ਦੀ ਅਗਵਾਈ ਵਿੱਚ 3 ਦਿਨਾਂ ਦੌਰੇ 'ਤੇ ਉਹ ਮੁੰਬਈ ਗਏ ਹੋਏ ਨੇ ਅਤੇ ਪੰਜਾਬ ਵਿੱਚ ਉਦਯੋਗ ਪੱਖੀ ਪ੍ਰਣਾਲੀ ਅਤੇ ਪ੍ਰਕਿਰਿਆ ਨੂੰ ਦਰੁਸਤ ਕਰਨ ਦਾ ਵਾਅਦਾ ਵੀ ਕਰ ਰਹੇ ਨੇ ਅਤੇ ਉਹਨਾਂ ਨੂੰ ਸਸਤੀ ਬਿਜਲੀ ਮੁਹੱਈਆ ਕਰਨ ਦੀ ਗੱਲ ਕਹਿ ਰਹੇ ਨੇ। ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਬੈਂਕਾਂ ਨੂੰ ਸੂਬੇ ਵਿੱਚ ਵਿਸ਼ੇਸ਼ ਤੌਰ 'ਤੇ ਨਸਲ ਸੁਧਾਰ ਦੇ ਉਦੇਸ਼ ਨਾਲ ਮਾਡਲ ਡੇਅਰੀ ਫਾਰਮ ਵਿਕਸਿਤ ਕਰਨ ਦੀ ਵਿਚਾਰ ਕਰਨ 'ਤੇ ਅਪੀਲ ਕੀਤੀ। ਮੁੱਖ ਮੰਤਰੀ ਨੇ ਡਿਜੀਟਲ ਪਿੰਡ ਉਪਰਾਲੇ ਤਹਿਤ ਬੈਂਕ ਵੱਲੋਂ ਮਹਿਰਾਜ ਪਿੰਡ ਨੂੰ ਡਿਜੀਟਲ ਪਿੰਡ ਵਜੋਂ ਵਿਕਸਿਤ ਕਰਨ ਲਈ ਆਪਣੀ ਸਹਿਮਤੀ ਦਿੱਤੀ ਹੈ। ਵੱਖ ਵੱਖ ਬੈਂਕ ਅਧਿਕਾਰੀਆਂ ਅਤੇ ਅਫਸਰਾਂ ਨੇ ਆਖਿਆ ਕਿ ਕਿਸਾਨਾਂ ਦੇ ਉਤਪਾਦਨ ਦੀ ਆਨਲਾਈਨ ਵਿਕਰੀ ਲਈ ਪ੍ਰਧਾਨ ਮੰਤਰੀ ਵੱਲੋਂ ਪਿਛਲੇ ਵਰ੍ਹੇ ਸ਼ੁਰੂ ਕੀਤੇ ਨੈਸ਼ਨਲ ਖੇਤੀਬਾੜੀ ਮਾਰਕੀਟਿੰਗ ਟ੍ਰੇਡਿੰਗ ਪੋਰਟਲ ਬਾਰੇ ਵੀ ਛੇਤੀ ਹੀ ਚੰਡੀਗੜ੍ਹ ਵਿੱਚ ਆਪਣੀ ਪੇਸ਼ਕਾਰੀ ਦਿੱਤੀ ਜਾਏਗੀ। ਖਾਲਸਾ ਪੰਥ ਦੇ ਜਨਮ ਸਥਾਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਪੁਰਬ ਮੌਕੇ ਅੱਜ ਤੋਂ 14 ਅਪ੍ਰੈਲ ਤੱਕ ਸ਼ਰਧਾ ਅਤੇ ਉਤਸ਼ਾਹ ਨਾਲ ਸਮਾਗਮ ਮਨਾਏ ਜਾਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਅੱਜ ਅਖੰਡ ਪਾਠ ਦੀ ਆਰੰਭਤਾ ਨਾਲ ਸਮਾਗਮ ਸ਼ੁਰੂ ਹੋਣਗੇ। ਉੱਧਰ ਤਲਵੰਡੀ ਸਾਬੋ ਵਿਖੇ ਵੀ 4 ਰੋਜ਼ਾ ਵਿਸਾਖੀ ਮੇਲੇ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ। 14 ਅਪ੍ਰੈਲ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦੀ ਅਗਵਾਈ ਵਿੱਚ ਕੱਢੇ ਜਾਣ ਵਾਲੇ ਰਵਾਇਤੀ ਮਹੱਲੇ ਦੌਰਾਨ ਘੋੜਸਵਾਰ ਦੇ ਕਰਤੱਬ ਦਿਖਾਏ ਜਾਣਗੇ। 13 ਅਪ੍ਰੈਲ ਨੂੰ ਵੱਖ ਵੱਖ ਸਿਆਸੀ ਪਾਰਟੀਆਂ ਵੱਲੋਂ ਸਿਆਸੀ ਕਾਨਫਰੰਸਾਂ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ। ਸ਼੍ਰੋਮਣੀ ਕਮੇਟੀ ਨੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਮਤਵਾਜੀ ਜਹੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਵਿਸਾਖੀ ਮੇਲੇ ਮੌਕੇ ਧਾਰਮਿਕ ਸਮਾਗਮ ਲਈ ਜਗ੍ਹਾ ਦੀ ਅਲਾਟਮੈਂਟ ਕਰ ਦਿੱਤੀ। ਪਿਛਲੀ ਵਿਸਾਖੀ ਮੌਕੇ ਇਹਨਾਂ ਨੂੰ ਤਖ਼ਤ ਲਾਗੇ ਸਮਾਗਮ ਨਹੀਂ ਸੀ ਕਰਨ ਦਿੱਤੇ। ਪਾਕਿਸਤਾਨ ਦੀ ਫੌਜ ਦੀ ਅਦਾਲਤ ਨੇ ਕਥਿਤ ਜਸੂਸੀ ਦੇ ਦੋਸ਼ ਵਿੱਚ ਫੜੇ ਭਾਰਤੀ ਕੁਲਭੂਸ਼ਣ ਜਾਧਵ ਦੀ ਮੌਤ ਦੀ ਸਜ਼ਾ ਸੁਣਾਈ ਹੈ। ਸੋਮਵਾਰ ਨੂੰ ਪਾਕਿਸਤਾਨ ਆਰਮੀ ਚੀਫ ਨੇ ਇਸ ਸਜ਼ਾ 'ਤੇ ਮੋਹਰ ਲਾ ਦਿੱਤੀ। ਯਾਦਵ 'ਤੇ ਦੋਸ਼ਾਂ ਦੇ ਸ਼ੁਰੂ ਵਿੱਚ ਖੰਡਨ ਕਰਦੇ ਭਾਰਤ ਨੇ ਮਿਲਟਰੀ ਅਦਾਲਤ ਦੇ ਫੈਸਲੇ ਨੂੰ ਹਾਸੋਹੀਣਾ ਕਰਾਰ ਦਿੱਤਾ। ਭਾਰਤ ਨੇ ਆਖਿਆ ਕਿ ਕਾਨੂੰਨ ਅਤੇ ਨਿਆਂ ਦੇ ਨਿਯਮਾਂ ਦੀ ਪਾਲਣਾ ਕੀਤੇ ਬਿਨਾਂ ਯਾਦਵ ਨੂੰ ਫਾਂਸੀ ਦਿੱਤੀ ਗਈ ਤਾਂ ਇਹ ਸੋਚ ਨੂੰ ਸਮਝ ਲਿਆ ਜਾਏਗਾ ਕਿ ਮਰਡਰ ਕੀਤਾ ਗਿਆ ਹੈ। ਭਾਰਤ ਨੇ ਪਾਕਿਸਤਾਨ ਦੇ 11 ਕੈਦੀਆਂ ਦੀ ਰਿਹਾਈ 'ਤੇ ਵੀ ਰੋਕ ਲਾ ਦਿੱਤੀ ਹੈ। ਪਾਕਿਸਤਾਨ ਫੌਜ ਦੇ ਕਦਮਾਂ 'ਤੇ ਰਿਸ਼ਤਿਆਂ ਵਿੱਚ ਤਣਾਅ ਵਧਣ ਦਾ ਖਦਸ਼ਾ ਹੈ। ਭਾਰਤ ਦੌਰੇ 'ਤੇ ਆਏ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨੇ ਦਿੱਲੀ ਮੈਟਰੋ ਦੀ ਸੈਰ ਕਰਾਈ। ਦੋਨਾਂ ਨੇਤਾਵਾਂ ਨੇ ਮੰਡੀ ਹਾਊਸ ਮੈਟਰੋ ਸਟੇਸ਼ਨ 'ਤੇ ਅਕਸ਼ਰਧਾਮ ਜਾਣ ਲਈ ਰੇਲ ਵਿੱਚ ਬੈਠੇ ਦੋਨਾਂ ਨੇ ਟੋਕਨ ਲੈ ਕੇ ਆਮ ਯਾਤਰੀਆਂ ਨਾਲ ਮੈਟਰੋ ਦੀ ਸਵਾਰੀ ਕੀਤੀ। VVIP ਹੋਣ ਦੇ ਬਾਵਜੂਦ ਟ੍ਰੇਨ ਦੀ ਆਵਾਜਾਈ ਵਿੱਚ ਕੋਈ ਰੁਕਾਵਟ ਨਹੀਂ ਮਿਲੀ। ਭਾਰਤ ਅਤੇ ਆਸਟ੍ਰੇਲੀਆ ਨੇ 6 ਮੁੱਦਿਆਂ 'ਤੇ ਸਮਝੌਤੇ ਕੀਤੇ ਹੈ। ਸਾਂਝੀ ਪ੍ਰੈਸ ਕਾਨਫਰੰਸ ਵਿੱਚ ਮੋਦੀ ਨੇ ਸੰਬੰਧਾਂ ਵਿੱਚ ਗਰਮਾਹਟ ਲਿਆਉਣ ਲਈ ਵਿਰਾਟ ਕੋਹਲੀ ਅਤੇ ਆਸਟ੍ਰੇਲੀਅਨ ਕੈਪਟਨ ਸਟੀਵ ਸਮਿਥ ਦੀ ਮਿਸਾਲ ਦਿੱਤੀ ਹੈ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨੇ ਆਖਿਆ ਕਿ ਅੱਜ ਭਾਰਤ ਵਿੱਚ ਵਿਰਾਟ ਕੋਹਲੀ ਅਤੇ ਆਸਟ੍ਰੇਲੀਆ ਵਿੱਚ ਸਮਿਥ ਯੂਥ ਕ੍ਰਿਕਟ ਟੀਮ ਨੂੰ ਸ਼ੇਪ ਦੇ ਰਹੇ ਨੇ। ਪੰਜਾਬ, ਹਰਿਆਣਾ ਅਤੇ ਹਿਮਾਚਲ ਵਿੱਚ ਧਰਤੀ ਹੇਠਲੇ ਪਾਣੀ ਦੀ ਸਥਿਤੀ ਹੋਰ ਖਰਾਬ ਹੁੰਦੀ ਜਾ ਰਹੀ ਹੈ। 3 ਸੂਬਿਆਂ ਦੇ ਕਈ ਇਲਾਕੇ ਤਾਂ ਐਸੇ ਆ ਜਿੱਥੇ ਧਰਤੀ ਹੇਠਲਾ ਪਾਣੀ ਬਹੁਤ ਹੇਠਾਂ ਚਲਾ ਗਿਆ। ਇਸ ਕਰਕੇ ਇਹਨਾਂ ਇਲਾਕਿਆਂ ਵਿੱਚ ਟਿਊਬਵੈੱਲ ਫੇਲ ਹੋਣ ਤੱਕ ਦੀ ਸਮੱਸਿਆ ਆ ਚੁੱਕੀ ਹੈ। ਪੰਜਾਬ ਦੇ ਹਾਲਾਤ ਸਭ ਤੋਂ ਜ਼ਿਆਦਾ ਖਰਾਬ ਨੇ। ਹਰਿਆਣੇ ਦੀ ਵੀ ਸਥਿਤੀ ਚਿੰਤਾਜਨਕ ਹੈ। ਚੰਡੀਗੜ੍ਹ ਸਥਿਤੀ ਜਲ ਅਤੇ ਮੁਦਰਾ ਸੰਰਕਸ਼ਣ ਸੰਸਥਾਨ ਦੇ ਮਾਹਰਾਂ ਦੇ ਮੁਤਾਬਕ ਹੁਣ ਕਿਸਾਨਾਂ ਨੂੰ ਰਵਾਇਤੀ ਖੇਤੀ ਤੋਂ ਅਲੱਗ ਫਸਲੀ ਵਿਭਿੰਨਤਾ ਦੀ ਗੰਭੀਰਤਾ ਨੂੰ ਅਪਣਾਉਣਾ ਪਏਗਾ। ਉਹਨਾਂ ਨੂੰ ਇਹਨਾਂ ਫਸਲਾਂ ਵੱਲ ਰੁਝਾਨ ਲਿਆਉਣਾ ਪੈਣਾ ਜਿੱਥੇ ਪਾਣੀ ਦੀ ਘੱਟ ਜ਼ਰੂਰਤ ਪਏਗੀ। ਅਜਿਹੇ ਵਿੱਚ ਧਰਤੀ ਹੇਠਲੇ ਪਾਣੀ ਦਾ ਪੱਧਰ ਵੀ ਉੱਚਾ ਹੋ ਸਕੇਗਾ ਅਤੇ ਮਿੱਟੀ ਵੀ ਸਿਹਤਮੰਦ ਬਣੀ ਰਹੇਗੀ। ਸੰਬੰਧਿਤ ਸੂਬਿਆਂ ਦੀਆਂ ਸਰਕਾਰਾਂ ਨੂੰ ਵੀ ਘੱਟ ਪਾਣੀ ਦੇ ਇਸਤੇਮਾਲ ਕਰਨ ਵਾਲੀਆਂ ਫਸਲਾਂ ਲਈ ਕਿਸਾਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਯੋਜਨਾਵਾਂ ਸ਼ੁਰੂ ਕਰਨੀਆਂ ਪੈਣਗੀਆਂ। ਖੋਜ ਦੇ ਮੁਤਾਬਕ ਪੰਜਾਬ ਵਿੱਚ ਕੁੱਲ ਖੇਤੀਬਾੜੀ ਭੂਮੀ ਦਾ 41% ਹਿੱਸੇ ਦਾ ਏਰੀਆ ਧਰਤੀ ਹੇਠਲੇ ਪਾਣੀ ਵਿੱਚ, 2 ਮੀਟਰ 34% ਏਰੀਏ ਦਾ ਪਾਣੀ 2 ਤੋਂ 4 ਮੀਟਰ ਅਤੇ 25% ਏਰੀਏ ਦਾ ਪਾਣੀ 4 ਮੀਟਰ ਤੋਂ ਜ਼ਿਆਦਾ ਹੇਠਾਂ ਜਾ ਚੁੱਕਾ ਹੈ। ਭਾਰਤੀ ਜਨਤਾ ਪਾਰਟੀ ਦੇ ਕਿਸਾਨ ਮੋਰਚੇ ਨੇ ਕੈਪਟਨ ਸਰਕਾਰ 'ਤੇ ਵਾਅਦੇ ਤੋਂ ਮੁੱਕਰਨ ਦਾ ਦੋਸ਼ ਲਾਉਂਦਿਆਂ ਕਰਜ਼ਾ ਮਾਫ਼ੀ ਨੂੰ ਲੈ ਕੇ ਆਵਾਜ਼ ਚੁੱਕੀ ਅਤੇ ਨਾਲ ਹੀ ਵੱਖ ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪ ਕੇ ਕਰਜ਼ਾ ਮਾਫ਼ੀ ਦੀ ਮੰਗ ਕੀਤੀ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਕਿਸਾਨ ਨੇਤਾਵਾਂ ਨੇ ਆਖਿਆ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੀ ਜਨਤਾ ਤੋਂ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ ਦਾ ਨਾਅਰਾ ਦਿੰਦਿਆਂ ਕਿਸਾਨਾਂ ਤੋਂ ਕਰਜ਼ਾ ਮਾਫ਼ੀ ਦਾ ਵਾਅਦਾ ਕਰਕੇ ਵੋਟ ਹਾਸਲ ਕਰ ਚੁੱਕੇ ਨੇ ਅਤੇ ਕਿਸਾਨਾਂ ਦੇ ਕਰਜ਼ੇ ਮਾਫ਼ੀ ਦੇ ਫਾਰਮ ਵੀ ਭਰਵਾਏ ਗਏ। ਹੁਣ ਮੁੱਖ ਮੰਤਰੀ ਆਪਣੇ ਵਾਅਦੇ ਤੋਂ ਮੁੱਕ ਰਹੇ ਨੇ। ਕਿਸਾਨ ਆਗੂ
कुलदीप सिंह भंगेवाले ने आख्या कि मुख्यमंत्री कैप्टन कदे पंजाब दी आर्थिक हालत खराब होने का बहाना बनाउंदे ते कदे प्रधानमंत्री नूं मिलके कर्जा माफी कराउण दी गल कहिंदे है। धन्नवाद, सत श्री अकाल।